ਬਹੁਤ ਵਧੀਆ ਉਪਰਾਲਾ ਆ ਪਾਕਿਸਤਾਨੀ ਵੀਰਾਂ ਦਾ, ਔਰ ਇਸੇ ਤਰੀਕੇ ਨਾਲ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦਾ ਸਾਥ ਸਾਡੇ ਨਾਲ ਹਮੇਸ਼ਾ ਬਣਿਆ ਰਹੇ, ਅਤੇ ਵਧੀਆ ਵਧੀਆ ਇਸੇ ਤਰੀਕੇ ਦੇ ਨਾਲ ਪਿਆਰ ਭਰੇ ਜਿਹੜੇ ਆ ਔਰ ਸੁਨੇਹੇ ਪਿਆਰ ਸੁਨੇਹੇ ਦੇ, ਜਿਹੜੇ ਆ ਸੁਨੇਹੇ ਸਾਡੇ ਤੱਕ ਪਹੁੰਚਦੇ ਸਾਡੇ ਤੱਕ ਰਹਿਣ। ਪਹੁੰਚਦੇ ਰਹਿਣ। फ्रेंड्स सत श्री अकाल, वेलकम बैक टू आवर चैनल पंजाबी रिएक्शन। तो फ्रेंड्स अज जिहड़े सोंग दे उपर आपां रिएक्शन वीडियो लैके आए हाँ वह है इको पंजाब, मतलब पाकिस्तान तो सोंग है। तो सानू बहुत ज़्यादा सुजैशन आई सी सोंग ते, सॉरी आपां काफ़ी लेट हो चुके हैं, वी वर वेरी बिजी लास्ट वीक, तो सो दैट्स वाई असी नहीं कर सके रिएक्शन, तो अज आपां तुहाडी फरमाइश पूरी करते हैं। सो स्टार्ट करते हैं वीडियो। और सिंगर ने फरीद खान ते टी आर कोहली जी, और लिरिक्स लिखे आ एम के जहामत जी ने। तो चलो आप देखते हैं कि क्या है इस सोंग दे विच। ओ जेड़ा किसान अपनी फसल खातर पिंडे ते हंडाउंदा, ओ माग दा पाला ते हाड़ जेड़ दी धुप दिलिए, दस हक ले बिना ओ किवें मुड़ जाऊ, घर नू वट के चुप, घर नू वट के चुप दिलिए। सुन दिलिए दमागो हिलिए, सुन दिलिए दिलिए दमागो हिलिए, नी शेरां दी दहाड़ सुन लैनी कन खोल के, तेनू आए ने वेहण सिंह सूरमे, आए ने वेहण सिंह सूरमे, तेनू आए ने वेहण सिंह सूरमे, तू फिर तो जवान हो गई दिलिए। ओ जख्म बरूद बन जांदे आना छिलिए, जख्म बरूद बन जांदे आना छिलिए, पावे तेरे वतना तो थोड़े जहे दूर बैठे तके शाइयां दे उते बोलांगे, पहला साडा पहाड़ ता पंजाब पैड़े लीडरां ने दिल दे गवार हुण खोलांगे, पहला साडा पहाड़ ता पंजाब पैड़े लीडरां ने दिल दे गवार हुण खोलांगे, चाड़दा ते लैंदा ए पंजाब इको हाण दिलिए। ओ जख्म बरूद बन जांदे आना छिलिए, जख्म बरूद बन जांदे आना छिलिए, शहर विच बैठे सिंगा दे जकारे आंदा गड़का लाहौर तक पहुंचदा, नासर इक साणा इत्ते एम के जमट करदे विरोध तेरी सोचदा, नासर इक साणा इत्ते एम के जमट करदे विरोध तेरी सोचदा, किथे जाके तोवेंगी किसाना दा शराप दिलिए। ओ जख्म बरूद बने जांदे आना छिलिए, जख्म बरूद बने जांदे आना छिलिए, दिलिए तू सानू डक्कण नू फिरे तोपां दे टैंकां नाल, असी फोड़ ते स्वराजां नाल हुक्कांगे, मन जा हुण ठीकरी ते संघू ते नहीं, जट आई ते आ गए तेरा लाल किला मल्लणगे, तेरा लाल किला मल्लणगे। बहुत खूब सोंग है, ते एक तो एक वध के पाकिस्तान तो जिहड़े सिंगर वीर आ सोंग लैके आ रहे आ, हौसला अफजाई कर रहे आ साडे किसान वीरां दी, बहुत वधिया एफर्ट आ पाकिस्तान दे वीरां दा। ते ये भी जो असी कह लिए कई कहें कि इस सोंग का की मतलब है ना फायदा वा इस जे अंदोलन चलता पाया, मैं कहनी कि बहुत जे शुरू तो ही मान लो आप आजादी के वेल तो जो भी कोई किसी संघर्ष चलता ना, सब तो ज़्यादा पोएट्री उत्थे वर्क करती है कि किसी को जागृत करने वास्ते, किसी हौसला भरन वास्ते, शुरू तो ही मतलब जी पोएट्री है ना उन्हें बहुत वह हथ रहा है, जिमें गुरु साहब के टाइम पर उदो क्विशरियाँ होंगे सगिया, हूँ जिमें सोंग चलते हैं
ਤੇ ਆਈ ਥਿੰਕ ਮੈਨੂੰ ਲੱਗਦਾ ਕਿ ਇਹ ਬਹੁਤ ਵਧੀਆ ਰੋਲ ਅਦਾ ਕਰਦਾ ਪਿਆ ਜੋ ਸਿੰਗਿੰਗ ਲਾਈਨ ਹੈ ਜੋ ਸਿੰਗਰਸ ਆ ਜਾਂ ਗਾਣੇ ਵਗੈਰਾ ਬਹੁਤ ਹੌਸਲਾ ਅਫਜਾਈ ਕਰਦੀ ਹੈ ਜਦੋਂ ਕਹਿੰਦੇ ਨਾ ਜਦੋਂ ਬੰਦਾ ਜਦੋਂ ਉੱਥੋਂ ਨਾ ਹੁੰਦੀ ਹੈ ਇੱਕ ਢਹਿ ਜਾਂਦਾ ਦਿਲ ਕਿ ਨਹੀਂ ਅਜੇ ਕੁਛ ਬਣਦਾ ਨਹੀਂ ਪਿਆ ਜਦੋਂ ਆਪਾਂ ਇਹੋ ਜਿਹੇ ਸੌਂਗ ਸੁਣਦੇ ਹਾਂ ਤਾਂ ਸਾਨੂੰ ਫਿਰ ਹੌਸਲਾ ਜਾਗਦਾ ਆਪਾਂ ਫਿਰ ਹੌਸਲਾ ਸਾਡਾ ਉੱਠਦਾ ਅਤੇ ਅਸੀਂ ਫਿਰ ਉੱਧਰ ਨੂੰ ਹੁੰਦੇ ਹਾਂ ਤਾਂ ਬੋਲਦੇ ਹਾਂ ਸੋ ਮੈਨੂੰ ਲੱਗਦਾ ਕਿ ਜਿਹੜੇ ਸੌਂਗਸ ਆ ਬਹੁਤ ਵਧੀਆ ਰੋਲ ਅਦਾ ਕਰਦੇ ਪਏ ਆ ਅਤੇ ਕਰਨਗੇ ਵੀ ਅੱਗੇ ਤੋਂ ਵੀ ਕਿਹਾ ਜਾਂਦਾ ਨਾ ਕਿ ਜਿਹੜੀ ਗੋਲੀ ਹੈ ਨਾ ਉਹ ਇੱਕ ਬੰਦਾ ਮਾਰਦੀ ਆ ਔਰ ਤਲਵਾਰ ਜਿਹੜੀ ਆ ਉਹ 10 ਮਾਰ ਸਕਦੀ ਆ ਪਰ ਜਿਹੜੀ ਕਲਮ ਆ ਨਾ ਉਹ ਇੱਕ ਵਾਰ ਦੇ ਵਿੱਚ ਲੱਖਾਂ ਕਰੋੜਾਂ ਲੋਕਾਂ ਦੇ ਉੱਤੇ ਜਿਹੜਾ ਆ ਉਹ ਦਿਮਾਗਾਂ ਦੇ ਉੱਤੇ ਮਨਾਂ ਦੇ ਉੱਤੇ ਵਾਰ ਕਰ ਸਕਦੀ ਕਿਉਂਕਿ ਜਿਹੜੀ ਜੰਗ ਆ ਨਾ ਉਹ 80% 90% ਜੰਗ ਜਿਹੜੀ ਆ ਨਾ ਉਹ ਦਿਮਾਗ ਦੇ ਤੋਂ ਦੇ ਉੱਪਰ ਹੀ ਜਿੱਤੀ ਹਾਰੀ ਜਾਂਦੀ ਆ ਹੈ ਨਾ ਬਾਕੀ 10% ਜਿਹੜਾ ਫਿਜ਼ੀਕਲੀ ਤੁਹਾਡਾ ਹੁੰਦਾ ਆ ਜਿਹੜਾ ਇਨਸਾਨ ਪਹਿਲਾਂ 80% ਹਾਰ ਗਿਆ ਨਾ ਉਹ ਜੰਗ ਨਹੀਂ ਲੜ ਸਕਦਾ ਭਾਵੇਂ ਜਿੰਨੀ ਮਰਜ਼ੀ ਉਹਦੇ ਕੋਲ ਜਿਹੜੀ ਆ ਉਹ ਤਾਕਤ ਹੋਵੇ ਅਤੇ ਇਸ ਕਰਕੇ ਜਿਹੜੀ ਕਲਮ ਆ ਉਹ ਤਲਵਾਰ ਤੋਂ ਕਿਤੇ ਜ਼ਿਆਦਾ ਜਿਹੜੀ ਆ ਉਹ ਖਤਰਨਾਕ ਵੀ ਹੋ ਸਕਦੀ ਆ ਔਰ ਕਾਰਗਰ ਵੀ ਹੋ ਸਕਦੀ ਆ ਇਸ ਕਰਕੇ ਜਿਹੜੀ ਆ ਜਿਹੜੀ ਪੋਇਟਰੀ ਆ ਉਹ ਪੋਇਟਰੀ 'ਤੇ ਵੈਸੇ ਵੀ ਜਿਹੜੀ ਉਹ ਕਲਮ ਦੀ ਜਿਹੜੀ ਆਮ ਕਹਾਣੀਆਂ ਲਿਖੀਆਂ ਜਾਂਦੀਆਂ ਜਾਂ ਕਿਸੇ ਨੂੰ ਵੈਸੇ ਆਪਾਂ ਪੱਤਰ ਲਿਖਾਂਗੇ ਜਾਂ ਵੈਸੇ ਕਿਸੇ ਨੂੰ ਆਪਾਂ ਕੋਈ ਚੰਗਾ ਕਹਾਂਗੇ ਹੈ ਨਾ ਉਹਦੀ ਜਗ੍ਹਾ 'ਤੇ ਇੱਕ ਪੋਇਟਰੀ ਦੇ ਵਿੱਚ ਆਪਾਂ ਕਿਸੇ ਨੂੰ ਕੁਛ ਕਹਾਂਗੇ ਉਹ ਜਿਹੜੇ ਉਹ ਵੈਸੇ ਹੀ ਕਈ ਗੁਣਾ ਵੱਧ ਜਿਹੜਾ ਅਸਰ ਕਰਦੀ ਆ ਸੋ ਇਹ ਗੱਲ ਕਹਿਣੀ ਜਾਂ ਜਿਹੜੇ ਲੋਕ ਇਹ ਸੋਚਦੇ ਆ ਕਿ ਪੋਇਟਰੀ ਨਾਲ ਕੀ ਹੋਏਗਾ ਪੋਇਟਰੀ ਨਾਲ ਬਹੁਤ ਕੁਛ ਹੋ ਸਕਦਾ ਆ ਸਾਰੀ ਗੁਰਬਾਣੀ ਜਿਹੜੀ ਆ ਪੋਇਟਰੀ ਦੇ ਵਿੱਚ ਲਿਖੀ ਗਈ ਆ ਉਹ ਪੋਇਟਰੀ ਦੇ ਨਾਲ ਹੀ ਜਿਹੜਾ ਆ ਉਹ ਲੋਕਾਂ ਦੇ ਵਿੱਚ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿਹੜੀ ਉਹ ਜਾਗ੍ਰਿਤੀ ਆ ਪੋਇਟਰੀ ਦੇ ਨਾਲ ਹੀ ਆਉਂਦੀ ਰਹੀ ਆ ਬਹੁਤ ਵਧੀਆ ਉਪਰਾਲਾ ਆ ਪਾਕਿਸਤਾਨੀ ਵੀਰਾਂ ਦਾ ਔਰ ਇਸੇ ਤਰੀਕੇ ਨਾਲ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦਾ ਸਾਥ ਸਾਡੇ ਨਾਲ ਹਮੇਸ਼ਾ ਬਣਿਆ ਰਹੇ ਅਤੇ ਵਧੀਆ ਵਧੀਆ ਇਸੇ ਤਰੀਕੇ ਦੇ ਨਾਲ ਪਿਆਰ ਭਰੇ ਜਿਹੜੇ ਆ ਔਰ ਸੁਨੇਹੇ ਜਿਹੜੇ ਆ ਸਾਡੇ ਤੱਕ ਪਹੁੰਚਦੇ ਰਹਿਣ ਅਤੇ ਮੈਨੂੰ ਲੱਗਦਾ ਕਿ ਇਹ ਬੜਾ ਵਧੀਆ ਅਸੀਂ ਦੁੱਖ ਤਾਂ ਬੜਾ ਹੁੰਦਾ ਜਿਹੜੇ ਬਿੱਲ ਪਾਸ ਹੋਏ ਆ ਪਰ ਇੱਕ ਨਵੀਂ ਚੀਜ਼ ਉਹਦੇ ਨਾਲ ਸਾਹਮਣੇ ਆਈ ਹੈ ਕਿ ਸਾਨੂੰ ਅੱਗੇ ਮੈਂ ਇੱਕ ਵੀਡੀਓ 'ਚ ਕਿਹਾ ਸੀਗਾ ਕਿ ਸਾਨੂੰ ਪਤਾ ਚੱਲਿਆ ਆਮ ਲੋਕਾਂ ਨੂੰ ਕਿ ਉਹਦੇ ਪੰਜਾਬ ਦੇ ਲੋਕ ਕਿੰਨਾ ਪਿਆਰ ਕਰਦੇ ਆ ਚੜ੍ਹਦੇ ਪੰਜਾਬ ਦੇ ਲੋਕਾਂ ਨੂੰ ਸੋ ਇੱਕ ਰਿਸ਼ਤਾ ਜਿਹੜਾ ਇਹ ਬੌਂਡੇਸ਼ਨ ਵਧੀਆ ਇਹਦੇ ਨਾਲ ਬਹੁਤ ਬਹੁਤ ਵਧੀਆ ਇਹ ਵੀ ਨਹੀਂ ਕਿ ਇੱਕ ਦੋ ਨਹੀਂ ਹਰ ਰੋਜ਼ ਨਵੇਂ ਤੋਂ ਨਵਾਂ ਜਿਹੜਾ ਆ ਉੱਥੋਂ ਜਿਹੜਾ ਉਹ ਪਿਆਰ ਦਾ ਸੁਨੇਹਾ ਜਿਹੜਾ ਆ ਰਿਹਾ ਔਰ ਇੱਧਰ ਦੇ ਲੋਕ ਜਿਹੜੇ ਆ ਉਹਨੂੰ ਦੋਵੇਂ ਹੱਥਾਂ ਨਾਲ ਹੱਥ ਜੋੜ ਕੇ ਹੈ ਨਾ ਝੋਲੀ ਅੱਡ ਕੇ ਜਿਹੜਾ ਉਹ ਪਸੰਦ ਕਰ ਰਹੇ ਸਵੀਕਾਰ ਕਰ ਰਹੇ ਆ ਤੇ ਸੌਂਗ ਦੀ ਗੱਲ ਕਰੀਏ ਸੌਂਗ ਬਹੁਤ ਵਧੀਆ ਲਿਰਿਕਸ ਬਹੁਤ ਵਧੀਆ ਤੇ ਮਿਊਜ਼ਿਕ ਬਹੁਤ ਵਧੀਆ ਤੇ ਸਾਨੂੰ ਲੋੜ ਹੈ ਇਹੋ ਜਿਹੇ ਸੌਂਗਸ ਦੀ ਸੋ ਫਰੈਂਡਸ ਅਗਰ ਤੁਹਾਨੂੰ ਇਹ ਵੀਡੀਓ ਸੌਂਗ ਪਸੰਦ ਆਇਆ ਤੇ ਵੀਡੀਓ ਲਾਈਕ ਜ਼ਰੂਰ ਕਰਿਓ ਅਗਰ ਤੁਸੀਂ ਸਾਡੇ ਚੈਨਲ ਦੇ ਨਹੀਂ ਹੋ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜੇ ਤੁਸੀਂ ਚੈਨਲ ਤੇ ਆਈ ਗਏ ਹੋ ਤਾਂ ਫਿਰ ਸਬਸਕ੍ਰਾਈਬ ਕਰਕੇ ਜਾਇਓ ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਤਦ ਤੱਕ ਸਤਿ ਸ਼੍ਰੀ ਅਕਾਲ।